ਸੋ ਦਿੱਲੀ ਦੀਆਂ ਬਰੂਹਾਂ ਉੱਤੇ ਪਹੁੰਚੇ ਹੋਏ ਆ ਮਸਲਾ ਜਿਹੜਾ ਕਾਫੀ ਪੱਕਦਾ ਨਜ਼ਰ ਆ ਰਿਹਾ ਸੋ ਅੱਜ ਆਪਾਂ ਪਹੁੰਚ ਚੁੱਕੇ ਜਿੱਥੇ ਅਮਨ ਨਿਹੰਗ ਸਿੰਘ ਹੋਣਾ ਦਾ ਇੱਥੇ ਪਹੁੰਚੇ ਹੋਏ ਆ ਦੇਖ ਸਕਦੇ ਹੋ ਤੁਸੀਂ ਅਮਨ ਨਿਹੰਗ ਸਿੰਘ ਹੋਣਾ ਦਾ ਇੱਥੇ ਜਿੱਥੇ ਰਿਹਾਇਸ਼ ਆ ਉੱਥੇ ਜਿਹੜੇ ਕਾਫੀ ਸਾਰੇ ਨਿਹੰਗ ਸਿੰਘ ਸਿੱਖ ਸੰਗਤਾਂ ਲਗਾਤਾਰ ਪਹੁੰਚ ਰਹੀ ਆ ਤੇ ਭਾਈ ਪਲਵਿੰਦਰ ਸਿੰਘ ਤਲਵਾੜਾ ਜੀ ਵੀ ਇੱਥੇ ਜਿਹੜੇ ਆ ਪਹੁੰਚੇ ਹੋਏ ਆ ਦੇਖ ਸਕਦੇ ਹੋ ਕਾਫੀ ਮੀਡੀਆ ਵੀ ਇੱਥੇ ਪਹੁੰਚਿਆ ਹੋਇਆ ਕਵਰ ਕਰਨ ਵਾਸਤੇ ਦੇਖਦੇ ਆ ਕਿ ਮਸਲੇ ਦਾ ਕਿਸ ਤਰ੍ਹਾਂ ਹੱਲ ਹੁੰਦਾ 2 ਵਜੇ ਮੀਟਿੰਗ ਦੇ ਬਾਅਦ ਜਿਹੜਾ ਆ ਕੀ ਨਿਕਲਦਾ ਕਿਉਂਕਿ ਲਗਾਤਾਰ ਜਿਵੇਂ ਕਿ ਬਾਬਾ ਅਮਨ ਸਿੰਘ ਜਿਹੜਾ ਉਹਨਾਂ ਦੇ ਤੋਮਰ ਦੇ ਨਾਲ ਫੋਟੋਆਂ ਦੇਖੇ ਜਾਣੇ ਆ ਕਾਫੀ ਸਾਰੇ ਸਵਾਲਾਂ ਦੇ ਘੇਰੇ ਵਿੱਚ ਘਿਰੇ ਹੋਏ ਨੇ ਤੇ ਹੁਣ ਦੇਖਦੇ ਆ ਕਿ ਕੀ ਹੁੰਦਾ ਕਿਉਂਕਿ ਆਪਾਂ ਇੱਥੇ ਕੁਝ ਸਾਡੇ ਨਾਲ ਸਾਥੀ ਜੁੜੇ ਹੋਏ ਨੇ ਇਹਨਾਂ ਨਾਲ ਗੱਲਬਾਤ ਕਰਦੇ ਆ ਇੱਥੇ ਵੀਰ ਜੁੜੇ ਹੋਏ ਕਿਉਂਕਿ ਦੀਪ ਸਿੱਧੂ ਜਿਹੜਾ ਉਹਨਾਂ ਦੇ ਵਾਰਸ ਪੰਜਾਬ ਦੇ ਗਰੁੱਪ ਜਿਹੜੇ ਉਹਨਾਂ ਨਾਲ ਸੰਬੰਧਿਤ ਵੀਰ ਹੁਣੀ ਇਹਨਾਂ ਨਾਲ ਆਪਾਂ ਗੱਲਬਾਤ ਕਰ ਲੈਣੇ ਭਾਜੀ ਸਤਿ ਸ਼੍ਰੀ ਅਕਾਲ ਭਾਈ ਸਤਿ ਸ਼੍ਰੀ ਅਕਾਲ ਜੀ ਭਾਈ ਕੀ ਲੱਗਦਾ 2 ਵਜੇ ਮੀਟਿੰਗ ਦੇ ਬਾਅਦ ਕੀ ਹੱਲ ਨਿਕਲੂਗਾ ਜਿਸ ਤਰ੍ਹਾਂ ਸਵਾਲ ਜਿਹੜੇ ਉਠਾਏ ਗਏ ਸੀ ਬਾਬਾ ਅਮਨ ਨਿਹੰਗ ਸਿੰਘ ਉੱਤੇ ਸਾਰੇ ਕਲੀਅਰ ਹੋਊਗੇ ਜੀ ਨਹੀਂ ਨਹੀਂ ਬਿਲਕੁਲ ਬਿਲਕੁਲ ਇਹ ਜੋ ਵੀ ਫੈਸਲਾ ਲੈਣਾ ਸੰਗਤ ਨੇ ਲੈਣਾ ਪਰ ਕਿਤੇ ਨਾ ਕਿਤੇ ਜਿੱਦਾਂ ਸਰਕਾਰਾਂ ਨੇ ਜਿਹੜਾ ਟਰੈਪ ਵਿਛਾਇਆ ਉਹ ਤਾਂ ਜਿੱਦਾਂ ਹੁਣ ਇੱਥੇ ਮਾਹੌਲ ਹੈ ਜਿਹੜਾ ਜੇ ਆਪਾਂ ਦੇਖ ਵੀ ਰਹੇ ਹਾਂ ਸਾਨੂੰ ਵੀ 3 ਦਿਨ ਹੋ ਗਏ ਇੱਥੇ ਆਇਆਂ ਨੂੰ ਪਰ ਕਿਤੇ ਨਾ ਕਿਤੇ ਇੱਕ ਸ਼ਾਸਨ ਦੇ ਤਹਿਤ ਇਹਨਾਂ ਨੂੰ ਫਸਾਇਆ ਜਾ ਰਿਹਾ ਪਰ ਅੱਜ ਇਹ ਨਾ ਸੋਚੋ ਵੀ ਇਹ ਚੱਲ ਜਾਣਗੇ ਇਹ ਇਹਦਾ ਇਹ ਆ ਕਿ ਜਿੱਦਾਂ ਹੁਣ ਆ ਜਿਹੜੀ FIR ਦਿਖਾਈ ਆ 120 ਇਹ ਧਾਰਾ ਹੁੰਦੀ ਹੈ ਸ਼ਾਸਨ ਦੀ ਇਹਦੇ ਵਿੱਚ ਤੁਸੀਂ 250 ਬੰਦਾ ਵੀ ਤੁਸੀਂ ਐਡ ਕਰ ਸਕਦੇ ਇਹਦੇ ਵਿੱਚ ਐਂ ਨਹੀਂ ਹੈਗਾ ਕਿ ਬਾਬਾ ਅਮਨ ਚੱਲ ਗਿਆ ਅਤੇ ਵੀ ਪ੍ਰਸ਼ਾਸਨ ਕੁਛ ਨਹੀਂ ਕਹਿਣਾ ਅੱਜ ਇਹਨਾਂ ਦਾ ਨੰਬਰ ਲੱਗਿਆ ਕੱਲ੍ਹ ਨੂੰ ਹੋਰ ਸਿੰਘਾਂ ਦਾ ਹੌਲੀ ਹੌਲੀ ਇਹਨਾਂ ਨੇ ਸਾਰੇ ਇੱਥੋਂ ਖਤਮ ਕਰਨਾ ਹੈ ਇਹ ਐਂ ਨਹੀਂ ਹੈਗਾ ਕਿ ਮੋਰਚਾ ਇਹ ਸੇਫ ਹੋ ਜੂਗਾ ਇਸ ਕਰਕੇ ਇਹ ਮੀਟਿੰਗ ਜ਼ਰੂਰੀ ਸੀਗੀ ਉਹਦੇ ਵਿੱਚ ਜੋ ਫੈਸਲੇ ਲਏ ਜਾਣਗੇ ਇਹ ਬਿਲਕੁਲ ਹੀ ਸੋਚ ਸਮਝ ਕੇ ਲਏ ਜਾਣ ਅਤੇ ਜਿਹੜਾ ਇਹ ਮੋਰਚੇ ਵਾਸਤੇ ਵੀ ਚੜ੍ਹਦੀ ਕਲਾ ਵਾਸਤੇ ਵੀ ਅਤੇ ਆਪਾਂ ਮੋਰਚਾ ਵੀ ਜਿੱਤੀਏ ਇਹ ਕਿਹਾ ਜਾ ਸਕਦਾ ਕਿ ਜਿਹੜੀ ਕੇਂਦਰ ਸਰਕਾਰ ਆ ਜਿਸ ਤਰ੍ਹਾਂ ਲਖੀਮਪੁਰ ਖੀਰੀ ਦਾ ਘਟਨਾ ਉਸਨੂੰ ਦਬਾਉਣ ਵਾਸਤੇ ਜਿਹੜਾ ਆ ਇਸ ਤਰ੍ਹਾਂ ਦਾ ਟਰੈਪ ਚੱਲਿਆ ਗਿਆ ਜਿਹੜੇ ਲੋਕਾਂ ਨੂੰ ਆ ਉਹ ਆਪਸ ਵਿੱਚ ਭੜਾ ਰਹੀ ਆ ਸਰਕਾਰ ਤਾਂ ਕਿ ਕਿਸਾਨ ਅੰਦੋਲਨ ਵੱਲੋਂ ਧਿਆਨ ਜਿਹੜਾ ਹਟ ਜਾਵੇ ਨਹੀਂ ਬਿਲਕੁਲ ਸਹੀ ਗੱਲ ਆ ਇਹ ਤੁਸੀਂ ਦੇਖ ਹੀ ਰਹੇ ਹੋ ਇਹ ਜਿਹੜੇ ਟਰੈਪ ਆ ਇਹ ਖੁਦ ਸਰਕਾਰਾਂ ਹੀ ਚਾਹੁੰਦੀਆਂ ਹੁੰਦੀਆਂ ਕਿਤੇ ਨਾ ਕੋਈ ਇੱਦਾਂ ਦਾ ਜਿਹੜਾ ਕੋਈ ਮੁੱਦਾ ਛੇੜ ਦਿਓ ਕਿ ਸਾਰਾ ਧਿਆਨ ਇੱਧਰ ਆ ਜਾਵੇ ਅਤੇ ਉਹ ਹੁਣ ਦੇਖੋ ਕਿਸੇ ਨੇ ਕਿਹਾ ਨਹੀਂ ਹੈ ਕਿ ਉਹਨੂੰ ਕਹਿੰਦੇ ਡੇਂਗੂ ਹੋ ਗਿਆ ਉਹ ਹੋਸਪਿਟਲ ਚਲ ਗਿਆ ਉਹ ਹੌਲੀ ਹੌਲੀ ਉਹ ਮੁੱਦਾ ਥੱਲੇ ਪੈ ਜਾਣਾ ਐਂ ਇਹਨਾਂ ਦਾ ਆ ਇਹਨਾਂ ਦਾ ਵੀ ਅੱਜ ਸਾਰਾ ਧਿਆਨ ਇੱਧਰ ਕਰਕੇ ਉਸ ਤੋਂ ਬਾਅਦ ਇਹਨਾਂ ਦਾ ਵੀ ਦਬਾ ਦੇਣਾ ਅਤੇ ਮੋਰਚਾ ਇਹਨਾਂ ਨਾਲ ਸੋ ਸਾਡੇ ਨਾਲ ਵੀਰ ਪਲਵਿੰਦਰ ਸਿੰਘ ਤਲਵਾੜਾ ਜੀ ਜੁੜੇ ਹੋਏ ਨੇ ਸਭ ਤੋਂ ਪਹਿਲਾਂ ਸਵਾਗਤ ਹੈ ਜੀ ਸਾਡੇ ਚੈਨਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਵੀ 2 ਵਜੇ ਵੈਸੇ ਮੀਟਿੰਗ ਦੇ ਬਾਅਦ ਜੋ ਵੀ ਸੱਚਾਈ ਸਾਹਮਣੇ ਆਉਣੀ ਉਹ ਤੋਂ ਪਹਿਲਾਂ ਦੇ ਜੋ ਵੀ ਘਟਨਾਕ੍ਰਮ ਇੱਥੇ ਵਾਪਰਿਆ ਤੁਸੀਂ ਵੀ ਇੱਕ ਸਿਆਸੀ ਧਾਰਮਿਕ ਰਾਜਨੀਤਿਕ ਸਮਝ ਰੱਖਦੇ ਹੋ ਕਿਸ ਤਰ੍ਹਾਂ ਵੇਖ ਰਹੇ ਹੋ ਸਾਰੇ ਘਟਨਾਕ੍ਰਮ ਨੂੰ ਦੇਖੋ ਹਾਲੇ ਤਾਂ 2 ਵਜੇ ਤੱਕ ਫੈਸਲਾ ਹੋਣਾ ਹੈ ਹਾਲੇ ਤਾਂ ਸਾਰੀ ਗੱਲ ਦਾ ਨਹੀਂ ਹੋਇਆ ਹਾਲੇ ਤਾਂ ਬਾਬਾ ਜੀ ਨੇ ਇੱਕ ਮੰਗ ਰੱਖੀ ਹੈ ਸਰਕਾਰ ਮੂਹਰੇ ਵੀ ਜੇ ਕਿਸੇ ਵੀ ਧਰਮ ਦੀ ਬੇਅਦਬੀ ਹੁੰਦੀ ਹੈ ਉਹਦੇ ਪ੍ਰਤੀ ਸਰਕਾਰ ਸਾਨੂੰ ਲਿਖਤੀ ਉਹ ਦੇਵੇ ਹੈ ਨਾ ਅਤੇ ਬੇਅਦਬੀ ਤਾਂ ਕਿਸੇ ਵੀ ਧਰਮ ਦੀ ਚਾਹੇ ਹਿੰਦੂ ਹੈ ਸਿੱਖ ਹੈ ਚਾਹੇ ਮੁਸਲਿਮ ਹੈ ਚਾਹੇ ਈਸਾਈ ਨੇ ਬੇਅਦਬੀ ਤਾਂ ਬਹੁਤ ਮਾੜੀ ਗੱਲ ਹੈ ਇਹ ਹੋਣੀ ਵੀ ਨਹੀਂ ਚਾਹੀਦੀ ਅਤੇ ਬਾਕੀ ਤਾਂ ਨਿਹੰਗ ਸਿੰਘ ਜਥੇਬੰਦੀਆਂ ਦੇ ਆਪਣੇ ਫੈਸਲੇ ਹੁੰਦੇ ਨੇ ਜੀ ਉਹਦੇ ਵਿੱਚ ਇਹ ਨਾ ਕਿਸੇ ਨੂੰ ਅੰਦਰ ਜਾਣ ਦਿੰਦੇ ਨੇ ਚਲੋ ਸਾਡਾ ਤਾਂ ਪਿਆਰ ਹੈਗਾ ਇਹਨਾਂ ਨਾਲ ਸਾਰਿਆਂ ਨਾਲ ਅਸੀਂ ਤਾਂ ਚਲੇ ਜਾਂਦੇ ਹਾਂ ਹੈ ਨਾ ਅਤੇ ਪਰ ਫੈਸਲਾ ਤਾਂ ਜੋ ਖੋਣਾ ਉਹ ਵੀ ਇਹਨਾਂ ਨੇ ਕਰਨਾ ਅਤੇ ਦੱਸਣਾ ਵੀ ਇਹਨਾਂ ਨੇ ਆਪਾਂ ਇਹਨਾਂ ਦੇ ਫੈਸਲੇ 'ਚ ਜਥੇਬੰਦੀਆਂ ਦੇ ਫੈਸਲੇ 'ਚ ਆਪਾਂ ਇੰਟਰਫੇਅਰ ਨਹੀਂ ਕੋਈ ਕਰ ਸਕਦਾ ਜਿਸ ਤਰ੍ਹਾਂ ਲਗਾਤਾਰ ਜਿਹੜੇ ਨਿਹੰਗ ਸਿੰਘ ਆ ਉਹ ਕਿਉਂਕਿ ਉਹਨਾਂ ਨੇ ਪਹਿਲਾਂ ਤੋਂ ਆਪਣੀਆਂ ਹਿੱਕਾਂ ਡਾ ਕੇ ਮੋਹਰੇ ਕਿਸਾਨੀ ਅੰਦੋਲਨ ਦੀ ਸਪੋਰਟ ਕਰ ਰਹੇ ਆ ਜਿੱਥੇ ਵੀ ਲੋੜ ਪੈਂਦੇ ਚਾਹੇ ਉਹ ਚੰਗਾ ਸਮਾਂ ਹੋਵੇ ਚਾਹੇ ਮਾੜਾ ਸਮਾਂ ਹੋਵੇ ਹਮੇਸ਼ਾ ਨਾਲ ਖੜੇ ਆ ਪਹਿਲਾਂ ਤੋਂ ਹੀ ਉਹ ਅਤੇ ਉਹਨਾਂ ਦਾ ਹੁਣ ਜਿਸ ਤਰ੍ਹਾਂ ਇੱਕ ਰਵੱਈਆ ਉਹ ਕਹਿੰਦੇ ਆ ਕਿ ਹੁਣ ਸੰਗਤ ਜੇ ਕਹੂਗੀ ਚੱਲ ਜਾਵਾਂਗੇ ਸੰਗਤ ਜੇ ਨਹੀਂ ਕਹੂਗੀ ਤਾਂ ਆਪਾਂ ਇੱਥੇ ਰਹਿ ਲਵਾਂਗੇ ਕਿਸ ਤਰ੍ਹਾਂ ਲੱਗਦਾ ਕਿ ਸੰਗਤ ਨੂੰ ਵੱਧ ਤੋਂ ਵੱਧ ਸਪੋਰਟ ਕਰਨੀ ਚਾਹੀਦੀ ਬਿਲਕੁਲ ਸੰਗਤ ਕਰ ਰਹੀ ਹੈ ਜੀ ਪੂਰੀ ਸਿੱਖ ਕੌਮ ਕਰ ਰਹੀ ਹੈ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਇੱਥੋਂ ਕਿਸੇ ਕੀਮਤ 'ਤੇ ਨਹੀਂ ਜਾਣਗੀਆਂ ਔਰ ਅੱਜ ਅਸੀਂ ਆਏ ਵੀ ਸਾਰੇ ਇਸੇ ਕਰਕੇ ਆ ਨਿਹੰਗ ਸਿੰਘ ਜਥੇਬੰਦੀਆਂ ਨੂੰ ਬੇਨਤੀ ਕਰਨ ਆਏ ਹਾਂ ਵਾਰਸ ਪੰਜਾਬ ਦੇ ਵੱਲੋਂ ਕੌਮ ਵੱਲੋਂ ਸਾਰੇ ਪੰਜਾਬੀਆਂ ਵੱਲੋਂ ਕਿ ਤੁਸੀਂ ਇੱਥੋਂ ਜਾਇਓ ਨਾ ਜੇ ਨਿਹੰਗ ਸਿੰਘ ਜਥੇਬੰਦੀਆਂ ਚਲੀਆਂ ਗਈਆਂ ਤਾਂ ਜਿਹੜਾ ਇਹ ਮੋਰਚਾ ਬਹੁਤ ਕਮਜ਼ੋਰ ਹੋ ਜਾਊਗਾ ਠੀਕ ਹੈ ਇਸ ਕਰਕੇ ਬਾਕੀ ਤੁਸੀਂ ਦੇਖ ਹੀ ਰਹੇ ਹੋ ਮੋਰਚੇ 'ਤੇ ਕਿ ਸੰਗਤ ਕਿੰਨੀ ਜ਼ਿਆਦਾ ਘੱਟ ਰਹੀ ਹੈ ਹੈ ਨਾ ਅਤੇ ਇਸ ਕਰਕੇ ਨਿਹੰਗ ਸਿੰਘ ਅੱਜ ਜਿਹੜੀ ਮੋਰਚੇ ਦੀ ਮੂਵਮੈਂਟ ਹੈ ਜਾਂ ਮੋਰਚਾ ਨਿਗਾਹ 'ਚ ਹੈ ਨਿਹੰਗ ਸਿੰਘ ਜਥੇਬੰਦੀਆਂ ਕਰਕੇ ਅੱਜ ਜੇ ਨਿਹੰਗ ਸਿੰਘ ਜਥੇਬੰਦੀਆਂ ਉਹਦੇ ਡਟੀਆਂ ਨੇ ਅਤੇ ਇਸ ਕਰਕੇ ਨਿਹੰਗ ਸਿੰਘ ਜਥੇਬੰਦੀਆਂ ਨਹੀਂ ਜਾਂਦੀਆਂ ਕਿਸੇ ਕੀਮਤ 'ਤੇ ਨਾ ਅਸੀਂ ਜਾਣ ਦੇਣਾ ਉਹਨਾਂ ਨੂੰ ਵੈਸੇ ਉਹਨਾਂ ਨੇ ਨਿਹੰਗ ਸਿੰਘ ਜਥੇਬੰਦੀਆਂ ਦੀ ਗੱਲ ਕਰ ਲਈ ਇੱਕ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਨੇ ਸਾਬਤ ਕਰਤਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਖੂਨ ਅੱਜ ਵੀ ਦੌੜਦਾ ਹੈ ਜੀ ਬਿਲਕੁਲ ਜੀ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ ਉਹ ਪਿੱਛੇ ਥੋੜ੍ਹੋ ਹਟਦੀਆਂ ਨੇ ਅਤੇ ਉਹ ਇਸ ਮੋਰਚੇ 'ਤੇ ਤਾਂ ਉਹ ਡਟੀਆਂ ਹੋਈਆਂ ਨੇ ਦੇਖੋ ਦੇਖੋ ਜੇ ਅੱਜ ਮੋਰਚਾ ਇੰਨੀਆਂ ਬੁਲੰਦੀਆਂ 'ਤੇ ਗਿਆ ਇੱਥੇ ਤੱਕ ਆਭਾਰ ਮੋਰਚੇ ਨੇ ਲੈ ਕੇ ਆਉਂਦਾ ਨਿਹੰਗ ਸਿੰਘ ਜਥੇਬੰਦੀਆਂ ਦਾ ਵੱਡਾ ਰੋਲ ਹੈ ਇਹ ਗੱਲ ਮੰਨਣੀ ਪਊ ਫਿਰ ਦੂਸਰੀ ਮੋਰਚੇ ਦੇ ਵਿੱਚ
इस करके मेरा नहीं ख्याल किस कीमत इन्हों जान देवे और जानगियां भी नहीं। मैंने भरोसा दिता मैं सारियां जथेबंदियों के नुमाइंदियां नूं मिलके आया। सो साडे नाल किसान यूनियन के लीडर जिहड़े मनजीत राय जी जुड़े हुए ने, जाणांगे इत्थे दे जो भी हालात चल रहे ने इस टाइम, क्योंकि सरकार भी कई तरह दीआं चेतावनियां दे रही, एक पासे किसानां दा सवर आ, लीडरां दा सवर आ, अगवाई कर रहे मोहरे, तो दूसरे पासे सरकार दा जवर आ। सरकार जिहड़ी सुप्रीम कोर्ट आ सरकार नूं झाड़ लाउण दी बजाय किसानां नूं झाड़ ला रही है, सारे दा आपां मसले बारे जाणदे। सब तो पहला स्वागत आ जी साडे चैनल उत्ते जी। बहुत बहुत तुहाडा धन्नवाद है जी। ਵੀਰ 11 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਜੀ, ਹੈ ਨਾ ਜੀ, 11 ਮਹੀਨੇ ਤਕਰੀਬਨ, ਇੱਕ ਦਿਨ ਆਪਾਂ ਕਹਿ ਸਕਦੇ ਅੱਜ ਸਮਾਂ ਹੋ ਚੁੱਕਿਆ ਜੀ ਇੱਥੇ ਕਿਸਾਨਾਂ ਨੂੰ ਬੈਠੇ ਨੂੰ। ਅਤੇ ਸੁਪਰੀਮ ਕੋਰਟ ਨੇ ਕਿਹਾ 3 ਹਫ਼ਤਿਆਂ ਦਾ ਸਮਾਂ ਦਿੱਤਾ ਕਿ ਇੱਥੋਂ ਧਰਨਾ ਵਗੈਰਾ ਚੱਕਣਾ ਪੈਣਾ ਆ, ਉਹ ਸਰਕਾਰ ਦੇ ਮਤਲਬ ਕਿ ਖਿਲਾਫ਼ ਕਿਉਂ ਨਹੀਂ ਬੋਲਦੀ, ਕਿਸਾਨਾਂ ਨੂੰ ਕਿਉਂ ਝਾੜ ਲਗਾ ਰਹੀ ਹੈ ਜੀ? ਦੇਖੋ ਇਹ ਸੁਪਰੀਮ ਕੋਰਟ ਦਾ ਦੋਹਰਾ ਜਿਹੜਾ ਚਿਹਰਾ ਨਜ਼ਰ ਆਉਂਦਾ ਹੈ, ਕਿਤੇ ਨਾ ਕਿਤੇ ਸਰਕਾਰ ਦੇ ਦਬਾਓ ਹੇਠ ਹੈ ਨਜ਼ਰ ਆਉਂਦਾ ਹੈ, ਕਿਉਂਕਿ ਇਹ ਜਿਹੜੀ ਸੜਕ ਹੈ ਉਹਦੀ ਪਟੀਸ਼ਨ ਪਾਈ ਗਈ ਪਈ ਸੜਕ ਖਾਲੀ ਕਰਾਈ ਜਾਵੇ। साड़ी पिछे तो ट्रैफिक सारी KMP तो आ रही है, टोटल कोई नहीं किसी ने रोकी हुई, और वो गलियां बिच ही होकर लंघती है। अगे दीवार कर रखी है सरकार ने, तो जिहड़ी सड़क है वो तो सरकार ने रोकी हुई, किसानों ने तो रोकी नहीं हुई। तो किसानों बिल्कुल इस गल च बदनाम किया जा रहा कि सड़क रोक के किसान बैठे ने, जबकि सड़क जिहड़ी है वो सरकार ने रोकी हुई है, दीवारां करके रोकी हुई है, उसकी सरकार जिम्मेवार है। जी जिस तरह जे लोग आते जाते स्थानक लोग, तुम उन्होंने भी गलबात करने की कोशिश की, थानू किस तरह की कोई समस्या नहीं आ रही या आ रही या किसी तरह? नहीं, वो समझते हैं सारे लोग अपन ड्यूटिया से कामा कारा जाते हैं, वो गलियों के बीच ही होकर जाते हैं, क्योंकि इतने जी सड़क है वो रोकी हुई है, सरकार ने रोकी हुई है, वो किसानों ने नहीं रोकी हुई, वो सब देखते हैं। लोगों पता है कि जी सड़क है ये सरकार ने रोकी हुई, किसानों ने नहीं रोकी हुई। जे जिस तरह सरकार के खिलाफ अपनी लड़ाई है जी, पर कितने कितने ये नहीं लगता कि आपसी मसलों में ज़्यादा उलझा जा रहा, चाहे उन्हें अंग सिंह का मसला ले लिए, चाहे लखे सिधाने का मसला ले लिए पात्रा में उन्होंने ट्रक घेरे जा, और इस तरह के छोटे छोटे मसले, कितने नहीं लगता भी लोग जो आपस से उलझना शुरू हो गया जी? नहीं, असं बेनती करा, मैं खासकर अपने वालों कि अपन एकता बना के रखने की लड़ है, एकता बनाइए, आपस में ही ना उलझिए। सरकार एक कुछ चाहती है कि आपस में ही झगड़न, आपस में ही उलझन, तो आपस में ही लड़ लुड़ के वापस मुड़ जान। सो सरकार की किसी चाल में आपां कामयाब ना होण दईए, आपां एकता बना के रखिए, एकता च बल है, और एकता दे नाल ही असीं अज मोर्चा जिहड़ा जित के पंजाब नूं परतांगे। बहुत धन्नवाद वीर। सो ये भारतीय किसान यूनियन दुआबा के लीडर जिहड़े आ साडे नाल जुड़े हुए सी, मनजीत राय जी गलबात की इन्हां दे नाल, क्योंकि जिस तरह जिहड़ा अंदोलन नूं कह सकदे बदनाम करन दी जां फेल करन दी जिहड़ियां कोशिशां लगातार सरकार वल्लों कीतियां जा रहियां, क्योंकि सारी दुनिया जाणदी आ कि जिहड़ा तानाशाही रवैया सरकार वल्लों अपनाया जा रहा हैगा, तो इन्होंने अपील की लोगों नूं कि जिहड़े लोगों नूं इकट्ठे होकर जिहड़ा आ जिहड़ा सेंटर खिलाफ़ लड़ाई आ, सेंटर के खिलाफ़ ही लड़ाई जिहड़ी रखनी चाहिए, उन्होंने आपसी मसला जिहड़ा वो नहीं बनाउणा चाहिए। सो कैमरामैन दीप दे नाल अमनदीप सिंह गड़ी।